walking in. एक मिनट दो चार मिनट में लांग तिया ये आप पढ़ ला दसवीं चंद नौवीं की किताब की हो गया पाजी खुदा दा वास्ता जे भाई इन्ना प्यार ही ते भैन दे सिर ते चुन्नी दे नंगे सिर लई फिरदा ओनु नहीं गैरत आंदी ते तू खा ला अच्छा तू मीने भूखे मठियाईयां दा भूखे कदी खादी नहीं मिठाई जिवें इना ने हफ्ता हो गया मैं भी नहीं खादी बदतमीजी कर पखा हो गए कुकर ना बने कर फिर कुकर खान से दिल नहीं करता अपना बेटा उन्होंने मेरे लिए मुबारक नहीं जाके जनेद नू अच्छा ऐसा करो सार जी तुसी ये मठियाई तू ले के आई हां जी आई कमीने ने आई कमीने ओए उन्होंने ना मारो क्यों फिर उसे सोटी ने सानू मारोगे ये सोटी की बात डोल ना तो के मारा कर अपनी नाल ले आएगा सोटी गल सुनो उस्ताद जी ना माफ कर दो मैं तने एक डब्बा और ले आ देना ओ बेटा गल मठियाई दी नहीं गल आदाब दी है मठियाई दी केड़ी गल है आज तू एक डब्बा लेके आई है कल ओरे दो ही ले आ वेले का पता तो नहीं ना होंगे परसों तीन भी आ सकती दुकान तो मुक चली है चार आदि को देर लगती है अब जी एडा ही शौक है तुम्हें तो मठियाई का काम ही सीख लो मठियाई का लड्डू बनाया करो आप जे पहले लड्डू बनाए हैं वह कदों चंगे बने अब भी तुम भी आप बनाने सन तुम भी तो कारीगर से सुटी सी मुबारक दई और कही यार किसी ने सलाम ही कर जाए लेकिन औलाद पिछे पिछे चाहे पिछा कैम रहे दुनिया की औलाद अगे जान दी है सानू कहते पिछे असि कदों पिछे सानू अगे वेखना वा जाके उत्थे वेखो दाता सरकार दे चगे पुला पवा ले बाद कहना हाई मेरा ढिड सड़ गया बाद च मेरे मेदे च बुलबुले निकलन लग गया अब जी छेदी छेदी पढ़ा थोड़े को टाइम नहीं है चुको तो खोती स्कूल कोई
सिगरेट निकलते अपना बाप किन्ना बिस्त हो सकती आवारा औलाद करो मैं 40 मील पैदल फिरना रोज। हाँ जी मैनू तो लोगों ने कहा तू डाइवो होगा डाइवो। हाँ जी हाँ एक बुरकी च 40 मील करता ही। ओए सबक सुनाओ भाई पढ़ाओ ते तमीज ना लगी हो गया सबक सुनाओ। अब भाई सबक दे सुनान दे मरते रही दे आज तुसी अपनी सुनाओ की हाल है अपनी मैं की सुनावा अपना को मेरा काम चंगा है मान ना करेगा चिट्टा रंग करेगा और मैं क्या तेरा की ना नदीन मेरी मां मैंने जितेंद्र कहती फिल्म का पुत्र ही जितेंद्र नहीं सी कहिंदी चकंदर कहिंदी सी लत ला छड़ गांड बज जानी किथे किथे ध्यान पैंदा ही तेरा अपने वालों सोहना बन के बैठा लगता लंगूर ने मैटर कीता मैनू लंगूर कहंदा मैं तुहाडी छत ते चढ़ गया सा साडी छत कोई नहीं बेटा असी स्टेडियम च रहिंदे अब भाई पढ़ाना जी तो पढ़ाओ नहीं तो जाओ टाइम ना ना जाया करो तू दस जी हरन मनार किन्ने बनाया सी मैं ते उत्थे नहीं सी भाई जी मैं ना मैं गया सी उत्थे साजो की मैं हरन दी गल कर रिया मैं ए नहीं किया अन्ने कुत्ते हरना मगर हरन किन्ने बनाया सी ओए हरन मनार भाई किसे हरन ने बनाया होना हाथ काट बेटा मैं की गया ओए हाथ काट जी आओ ही काट एथे मार लो दूसरी ने आओ ये उधर भी मारनी है एहो जे स्टूडेंट नु हाथ ते नहीं मारीदा मुंह ते छुटे मारी लड़ाई च अब्बा चौके मार नहीं जो मां नाल लड़ना उदो भी कोई इहोजी गल तू दस बेटा सवाल दसना है कैच नहीं फड़ना ये दस जंगे पलासी कदों हुई सी जंगे पलासी जनाब भोले दुद्ध ही वाले दुकान से सवेरे में जाके सारी मलाई चुक के कूंडे तो खाधी जंगे पलासी ठा तुझे भी तो साढ़े जमण तो पहलों के सवाल पूछने डे हुण दीआं गल्लां पूछो मैनूं पूछो क्या किवें होया सी दसो किवें होया तुहाडी गलती है गलती करते हो तो वेर दे हो ओए गलती नहीं है भाई जी ये हाथ धर्मी है की है यार तेरे उस मुंडे की शक्ल मेरे तो पता नहीं क्यों और दरअसल अब्बा जी आंदे जांदे रहे दिन रात ओए ओए हाथ काट दे ਓਏ ਹੱਥ ਕੱਢ ਇਹਨੂੰ ਪਾਸ ਲਵਾਂ ਇੱਥੋਂ ਹੀ ਕੱਢਣਾ ਨਾ ਅੱਬਾ ਜੀ ਬੇਟਾ ਮੈਨੂੰ ਗੁੱਸਾ ਚੜਿਆ ਮੈਨੂੰ ਐਸ ਲਈ ਜਜ਼ਬਾਤੀ ਨਾ ਕਰ ਅੱਬਾ ਜੀ ਤੁਸੀਂ ਮਾਸਟਰ ਹੋ ਤੁਸੀਂ ਪ੍ਰੋਫੈਸ਼ਨਲ ਸਟੂਡੈਂਟ ਚਾਕਾ ਚਾਕਾ ਦੇ ਕੇ ਟੈਂਡੀ ਚ ਮਾਰ ਓਏ ਮਾਰ ਖਾਣੇ ਕਿ ਗੇਰ ਬਦਲਣ ਦਿਆ ਇਹਨੂੰ ਚੌਥਾ ਗੇਰ ਚ ਮਾਰ ਉਹ ਮੈਨੂੰ ਮਾਰੋ ਉਹਨੂੰ ਕੀ ਆਂਦੇ ਵਿਚਾਰੀ
ਬਾਈ ਤੁਸੀਂ ਨਹੀਂ ਔਰਤਾਂ ਦੇ ਹੱਥ ਚੁੱਕਦੇ ਹੋ ਅੱਬਾ ਜੀ ਤੁਹਾਡੇ ਵੀ ਮੈਂ ਪਤਾ ਲੱਗ ਗਿਆ ਤੁਹਾਨੂੰ ਜਬਾਈ ਚੁੱਪ ਦੱਸ ਕੇ ਬੋਲਿਆ ਕਰੋ ਕਦੀ ਕਦੀ ਇਹਨੂੰ ਸਬਕ ਯਾਦ ਨਹੀਂ ਹੋਇਆ ਤੂੰ ਦੱਸ ਓਏ ਮੈਂ ਤਾਂ 10 ਮਿੰਟ ਘੱਟ 10 ਹੋ ਗਏ ਸਵਾਲ ਦੱਸ ਸਵਾਲ ਕੀ ਕੋਈ ਸਵਾਲ ਤਾਂ ਮੈਨੂੰ ਇਜਾਜ਼ਤ ਦੇ ਦਿਓ ਅੱਛਾ ਇੱਥੇ ਨਾ ਹੱਲ ਕਰਦੇ ਚੱਲ ਦਹੋ ਹਾਏ ਹਾਏ ਅੱਬਾ ਜੀ ਜਾਨ ਤੋਂ ਕੀ ਹੋ ਗਿਆ ਜੀ ਸਵਾਲ ਸੁਣ ਲੈ ਜਵਾਬ ਦੇ ਕੇ ਟੁਰ ਜੀ ਮੇਰੇ ਵੱਲੋਂ ਸਾਫ ਜਵਾਬ ਹੈ ਜੀ ਅੱਬਾ ਜੀ ਜਾਨ ਦੇ ਮੇਰਾ ਵੀਰ ਬਿਮਾਰ ਹੋ ਜਾਏਗਾ ਬਿਮਾਰ ਹੋ ਨਹੀਂ ਜਾਏਗਾ ਬਿਮਾਰ ਹੀ ਕਿਉਂ ਬੇਟਾ ਅਸਲ ਬਿਮਾਰ ਉਹ ਹੁੰਦਾ ਹੈ ਜਿਹਦੇ ਕੋਲ ਤਾਲੀਮ ਨਾ ਹੋਵੇ ਜਾਨ ਜਾ ਦੌੜ ਜਾ ਬੜੀ ਮਿਹਰਬਾਨੀ ਅੱਬਾ ਜੀ ਜਾ ਮੇਰਾ ਵੀਰ ਹਾਏ ਹਾਏ ਤਾਂ ਬਾ ਬੜਾ ਸਸਤ ਹੋ ਰਹਾ ਹੈ ਤੂੰ ਦੱਸੋ ਕਾਕੋ ਪਕਾਇਆ ਕੀ ਹੈ ਮਾਹੌਲ ਵੀ ਬਦਲੋ ਨਾ ਮੇਰੀ ਤਾਲੀਮ ਨਾਲ ਢਿੱਡ ਨਹੀਂ ਭਰਦਾ ਤੈਨੂੰ ਬੇਟਾ ਖੁਰਾਕ ਨਾਲ ਕੀ ਕਿੰਨਾ ਖਾ ਲਈਨੇ ਤੂੰ ਪਹਿਲੀ ਤਰੀਕ ਨੂੰ ਬੁਰਕੀ ਮੂੰਹ ਚ ਪਾਏ 30 ਹੋ ਜਾਂਦੀ ਹੈ ਬੁਰਕੀ ਨਹੀਂ ਮੁੱਕਦੀ ਤੇ ਜਦੋਂ ਦੇ ਜੰਮੇ ਆ ਮਸਰਾਂ ਦੀ ਦਾਲ ਹੀ ਪੱਕਣ ਰਹੀ ਹੈ ਹੋਰ ਮੈਂ ਕਿਹਾ ਅੱਬਾ ਜੀ ਕਦੀ ਕੁੱਕੜ ਵੀ ਪਕਾਓ ਇਹੋ ਹੀ ਖਾ ਪੁੱਤਰ ਦਾਲ ਕੁੱਕੜ ਵੀ ਦਾਲ ਖਾ ਕੇ ਵੱਡਾ ਹੁੰਦਾ ਦਾਲ ਹੀ ਪਕਾਉਂਦੇ ਰਹਿੰਦੇ ਹੋ ਬੇਟਾ ਤੇਰੇ ਸਾਨੂੰ ਇੰਨਾ ਪਰਸੋਂ ਦਾਲ ਖਵਾਈ ਮੈਂ ਕਿਹਾ ਕੋਈ ਐਸੀ ਚੀਜ਼ ਵੀ ਖਵਾ ਜਿਹੜੀ ਅੰਦਰ ਜਾ ਕੇ ਦਾਲ ਚੂਕ ਲਵੇ ਇਹਨੂੰ ਫਿਰ ਮੈਂ ਬਤਖ ਖਵਾਈ ਸੀ ਬਤਖ ਨਹੀਂ ਨਹੀਂ ਵੈਸੇ ਸੱਪ ਵੀ ਦਾਲ ਖਾਂਦਾ ਏ ਆ ਕੁੜੀਏ ਦੱਸ ਜੀ ਅੱਬਾ ਜੀ ਆਪਣੀ ਨਾਕਾਮੀ ਕੀ ਵਜ੍ਹਾ ਦੂਸਰੋਂ ਕੋ ਸਮਝਣਾ ਇਹਦੀ ਕੀ ਮਿਸਾਲ ਲੋ ਅੱਬਾ ਜੀ ਤੇ ਬੜੀ ਆਸਾਨ ਜੀ ਗੱਲ ਏ ਜਿਸ ਤਰ੍ਹਾਂ ਆਉਣ ਵਾਲੀ ਹਕੂਮਤ ਜਾਣ ਵਾਲੀ ਹਕੂਮਤ ਨੂੰ ਗਲਤ ਕਹਿੰਦੀ ਏ ਤਾਂ ਆਪਣੀ ਤਮਾਮ ਤਰ ਗਲਤ ਜ਼ਿੰਮੇਵਾਰੀ ਵੀ ਜਾਣ ਵਾਲੀ ਹਕੂਮਤ ਤੇ ਪਾਉਂਦੀ ਏ ਏਡੀ ਮੁਸ਼ਕਲ ਮਿਸਾਲ ਕਿਉਂ ਦੇਣ ਦੀ ਸਿੱਧੀ ਮਿਸਾਲ ਏ ਬੇਟਾ ਪੁੱਤਰ ਮੇਰਾ ਵੀ ਏ ਮੈਂ ਤੇਰੀ ਮਾਂ ਨੂੰ ਕਹਿਣਾ ਨਹੀਂ ਤੇਰਾ ਹੀ ਏ ਤੇਰਾ ਹੀ ਆਹੋ ਜੀ ਇਹ ਤੇ ਕਰਕੇ ਮੁਕਰਨ ਵਾਲੀ ਗੱਲ ਹੋ ਲਗਾ ਹੋ ਮੈਂ ਦੁਨੀਆ ਤੇ ਆਉਂ ਫੇਸ ਕਰੋ ਦੁਨੀਆ ਨੂੰ ਕਰੋ ਫੇਸ ਹੁਣ ਬੜਾ ਲਾਂਤੀ ਏ ਮੈਂ ਇਹਨੂੰ ਮਾਰਾਂ ਜ਼ਰੂਰ ਏ ਫਿਰ ਮੈਨੂੰ ਸੁੱਤੇ ਪੈਰ ਨੂੰ ਟੱਕਰਾਂ ਮਾਰ ਦੇ ਬਹੁਤ ਬਦਤਮੀਜ਼ ਬੱਚਾ ਸਿਰ ਤੇ ਚੌਲ ਰੱਖ ਕੇ ਬੈਠੇ ਰਹਿੰਦੇ ਓਏ ਕੁੜੀਏ ਜੀ ਅੱਬਾ ਜੀ ਤੂੰ ਦੱਸ ਇਸਲਾਮੀ ਮੁਮਲਿਕਤ ਕਿਹਨੂੰ ਕਹਿੰਦੇ ਕੋਣ ਪਤਾ ਦੱਸ ਜਿਹੜਾ ਅਮਰੀਕਾ ਕੋਲੋਂ ਮਦਦ ਮੰਗੇ ਪਤਾ ਆਪੇ ਨੂੰ ਵੀ ਕੋਈ ਨਹੀਂ ਜੇ ਬੇਟਾ ਮੈਂ ਸ਼ਾਬਾਸ਼ ਨਹੀਂ ਦੇਣ ਦਿਆ ਮੈਂ ਕੁਝ ਹੋਰ ਕਰਨ ਚੰਗੇ ਅੱਬਾ ਜੀ ਕਲਰ ਜਵਾਬ ਦਿੱਤਾ ਉਹਨੇ ਕੀ ਉਹ ਜਿਹਦਾ ਤਰਸ ਹੈ ਹਕੂਮਤ ਇਸਲਾਮੀ ਹੋਵੇ ਸ਼ਾਬਾਸ਼ ਇਹ ਕੁੜੀ ਬਹੁਤ ਤੇਜ਼ ਇਹ ਟ੍ਰੀਟ ਬ੍ਰੈਡ ਖਾਦਾ ਜਾਣੇ ਨੇ ਓਏ ਜੀ ਅੱਬਾ ਜੀ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਉਂ ਹੱਥ ਮਾਰਨੀ ਕੋਈ ਚੀਜ਼ ਲੜ ਗਈ ਤੇ ਕੌਣ ਜ਼ਿੰਮੇਦਾਰ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਹੜਾ ਤਰਜ਼ੇ ਹਕੂਮਤ ਰਾਏ ਜੀ ਜਿਸ ਕੀ ਲਾਠੀ ਉਸ ਕੀ ਭੈਂਸ ਇਸ਼ਾਰਾ ਕਿਸੇ ਦਾ ਖੁੱਲਿਆ ਹੁੰਦਾ ਕੱਟਣ ਕੋਈ ਡਿਆ ਹੁੰਦਾ ਬੱਚਾ ਕਿਸੇ ਦਾ ਪਾਲ ਰੱਖੇ ਨਾਲ ਇਹ ਵੀ ਕਹਿ ਵਾਰੀ ਕਿਸੇ ਦੀ ਜੰਮ ਕੋਈ ਪਿਆ ਇਹ ਤੇ ਰੈਫਰੀ ਦੀ ਗਲਤੀ ਚੰਗੇ ਪਲਾਸੀਆਂ ਜੰਗੇ ਪਲਾਸੀ ਇਹ ਤਾਂ ਇਹਨਾਂ ਨਹੀਂ ਪਤਾ ਜੰਗੇ ਪਲਾਸੀ ਕਦੋਂ ਹੋਈ ਸੀ ਇਹਨੇ ਹੋਰ ਕੀ ਦੱਸ ਤੁਸੀਂ ਮੈਨੂੰ ਦੱਸੋ ਹਾਂ ਜੰਗੇ ਮਰਾਸੀ ਕਦੋਂ ਹੋਈ ਜੰਗੇ ਮਰਾਸੀ ਜਦੋਂ ਤੁਹਾਡਾ ਢੋਲ ਗਵਾਚਾ ਸੀ ਅੱਬਾ ਇਹ ਤੁਹਾਡਾ ਢੋਲ ਇਹਨੇ ਚੁੱਕਿਆ ਜੀ ਸ਼ੇਰ ਸ਼ਾਹ ਇਹ ਇਤਨਾ ਜ਼ਹੀਨ ਲੜਕਾ ਹੈ ਮੈਨੂੰ ਇਹਨੂੰ ਦੇਖ ਕੇ ਆਪਣੀਆਂ ਗਲਤੀਆਂ ਤੇ ਬਹੁਤ ਅਫਸੋਸ ਹੁੰਦਾ ਬੇਟਾ ਇਹ ਦੱਸ ਗਲੋਬ ਤੇ ਕਿੰਨੇ ਮਮਾਲਿਕ ਨੇ ਗਲੋਬ ਕੀ ਹੁੰਦਾ ਭਾਈ ਇਹ ਹੁੰਦਾ ਬੇਟਾ ਅੱਛਾ ਦੁਨੀਆ ਦਾ ਨਕਸ਼ਾ ਹਾਂ ਕਸ਼ਮੀਰ ਤੇ ਕਬਜ਼ਾ ਕਰਦਾ ਹਾਂ ਉਸਤਾਦ ਜੀ ਗਲੋਬ ਤੇ 210 ਮੁਲਕ ਹੁੰਦੇ ਸ਼ਾਬਾਸ਼ ਅੱਛਾ ਜੀ ਇੱਥੇ 210 ਮੁਲਕ ਨੇ ਹਾਂ ਭਾਜੀ ਮੈਂ ਇਹਦਾ ਮਤਲਬ ਸਾਰੀ ਦੁਨੀਆ ਤੋਂ ਹੀ ਜੰਮੀ ਹੈ ਚਲੋ ਛੁੱਟੀ ਚਲੋ ਛੁੱਟੀ ਛੁੱਟੀ ਆਵਾਜ਼ ਨਾ ਛੁੱਟੀ ਨਹੀਂ ਆ ਖੁਸ਼ ਹੁੰਦੀ ਆਪਾਂ ਇੱਕ ਇੱਕ ਸਵਾਲ ਦੱਸ ਕੇ ਛੁੱਟੀ ਦਾ ਅੱਧੀ ਛੁੱਟੀ ਸਾਰੀ ਅੱਬੇ ਪੁੱਤਰ ਮਾਰੀ ਅੱਬਾ ਜੀ ਮੈਂ ਬੜਾ ਥੱਕਿਆ ਹੋਇਆ ਹਾਂ ਕਹਿੰਦੇ ਕੁੱਟਣਾ ਅੱਛੀ ਐਸਾ ਬਦਤਮੀਜ਼ ਮੁੰਡਾ ਦੱਸੋ ਨਾ ਦੱਸ ਕਹੀਏ